ਸੁਖਵੀਰ ਸਿੰਘ ਬਾਦਲ ਅੱਜ ਪਹੁੰਚੇ ਜਲੰਧਰ ਸਿਟੀ ਦੇ ਵਿੱਚ ਤੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਕੀ ਕਹਿ ਰਹੇ ਆ ਆਪਦੇ ਬਾਦਲ ਨੇ ਬੜਾ ਤਿਨਕਾ ਤਿਨਕਾ ਇਕੱਠਾ ਕਰਕੇ ਪੰਜਾਬ ਨੂੰ ਲੀਹ ਤੇ 24 ਘੰਟੇ ਦੇ ਮੁੱਖ ਮੰਤਰੀ ਸੀ, ਸਾਰੇ ਧਰਮਾਂ ਦੇ ਸਤਿਕਾਰ ਕਰਨ ਵਾਲੇ ਮੁੱਖ ਮੰਤਰੀ ਸੀ, ਤੁਹਾਡੇ ਵਿੱਚ ਰਹਿਣ ਵਾਲੇ ਮੁੱਖ ਮੰਤਰੀ ਸੀ, ਤੁਹਾਡੀਆਂ ਮੁਸ਼ਕਲਾਂ ਸਮਝਣ ਵਾਲੇ ਮੁੱਖ ਮੰਤਰੀ ਸੀ। ਜੋ ਕੁਛ ਵੀ ਅੱਜ ਦੇਖ ਰਹੇ ਹੋ ਉਹ ਸਾਰੀਆਂ ਪਾਲਿਸੀਆਂ ਚੀਜ਼ਾਂ ਬਣਾਉਣ ਵਾਲੇ ਮੁੱਖ ਮੰਤਰੀ ਸੀ। ਅੱਜ ਬਿਜਲੀ ਤੁਹਾਡੇ ਆਪਣੇ ਪੰਜਾਬ 'ਚ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਰਕੇ, ਅੱਜ ਏਅਰਪੋਰਟ ਪੰਜਾਬ 'ਚ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਰਕੇ, ਅੱਜ ਨਹਿਰਾਂ ਤੇ ਕੱਸੀਆਂ ਬਣੀਆਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਰਕੇ, ਟਿਊਬਵੈਲ ਕਨੈਕਸ਼ਨ ਮਿਲੇ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਰਕੇ, 4 ਤੇ 6 ਲੇਨ ਸੜਕਾਂ ਬਣੀਆਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਰਕੇ, ਡੈਮ ਬਣੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਰਕੇ, ਪਿੰਡਾਂ 'ਚ ਮੰਡੀਆਂ ਬਣੀਆਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਰਕੇ, ਆ ਗਰੀਬ ਨੂੰ ਆਟਾ ਦਾਲ ਛਕਣ ਪੈਨਸ਼ਨ ਲਿਸਟ ਤੁਹਾਡੇ ਸਾਹਮਣੇ ਕੇਜਰੀਵਾਲ ਨੇ ਕੀ ਕਿਹਾ ਸੀ ਤੇ ਕੀ ਕਰ ਦਿਖਾਇਆ। ਬੜਾ ਲੋਕਾਂ ਨੂੰ ਉਦੋਂ ਕਿਹਾ ਕਿ ਕੇਜਰੀਵਾਲ ਬਹੁਤ ਵੱਡਾ ਠੱਗ ਹੈ, ਉਦੋਂ ਕਿਸੇ ਨੇ ਸੋਚੇ ਨਹੀਂ। ਮੈਂ ਇੱਕੋ ਹੀ ਬੇਨਤੀ ਕਰਦਾ, ਜਦੋਂ ਆਪਾਂ ਰਿਸ਼ਤਾ ਵੀ ਕਰ ਜਾਂਦੇ ਹਾਂ ਕਿਸੇ ਪਰਿਵਾਰ ਨਾਲ, ਆਪਾਂ ਉਸ ਪਰਿਵਾਰ ਦਾ ਪਿਛੋਕੜ ਦੇਖਦੇ ਹਾਂ। ਹੁਣ ਕੇਜਰੀਵਾਲ ਦਾ ਪਿਛੋਕੜ ਤੁਹਾਡੇ ਸਾਹਮਣੇ ਸੀ, ਆਈ ਕੇਜਰੀਵਾਲ ਨੇ ਸਭ ਤੋਂ ਪਹਿਲਾਂ ਧੋਖਾ ਅੰਨਾ ਹਜ਼ਾਰੇ ਨੂੰ ਦਿੱਤਾ, ਜਿਨ੍ਹਾਂ ਦੇ ਸਿਰ ਤੇ ਅੰਨਾ ਹਜ਼ਾਰੇ ਨੇ ਮੂਵਮੈਂਟ ਸ਼ੁਰੂ ਕੀਤੀ ਕਰਪਸ਼ਨ ਦੇ ਖਿਲਾਫ ਕਿ ਲੋਕਪਾਲ ਬਣਨੇ ਚਾਹੀਦੇ ਆ। ਉਦੋਂ ਕੇਜਰੀਵਾਲ ਅੱਗੇ ਹੋ ਕੇ ਉਹਨਾਂ ਦਾ ਸਹਾਰਾ ਲੈ ਕੇ ਉਹਨੇ ਉਦੋਂ ਜਦੋਂ ਪੁੱਛਿਆ ਪ੍ਰਸ਼ਨ ਨੇ ਕੇਜਰੀਵਾਲ ਨੂੰ ਕੀ ਤੁਸੀਂ ਸਿਆਸੀ ਪਾਰਟੀ ਬਣਾਉਂਗੇ, ਕਹਿੰਦਾ ਨਹੀਂ ਬਿਲਕੁਲ ਨਹੀਂ ਬਣਾ ਦਿੱਤੀ। ਕਿਸ ਨਿਸ਼ਾਨੇ ਤੇ ਸਿਆਸੀ ਪਾਰਟੀ ਬਣਾਈ ਸੀ ਕਿ ਲੋਕਪਾਲ ਬਣਨਾ ਚਾਹੀਦਾ ਹੈ। ਅੱਜ 15 ਸਾਲ ਤਕਰੀਬਨ ਹੋ ਗਏ ਦਿੱਲੀ 'ਚ ਮੁੱਖ ਮੰਤਰੀ ਬਣੇ ਨੂੰ, ਲੋਕਪਾਲ ਦਿੱਲੀ 'ਚ ਨਹੀਂ ਬਣਾਇਆ ਉਹਨੇ ਨਾ ਪੰਜਾਬ ਤੇ ਕਹਿੰਦੇ ਕੀ ਸੀ। ਆਈ ਕੇਜਰੀਵਾਲ ਨੂੰ ਜਦੋਂ ਇਲੈਕਸ਼ਨ ਲੜ ਰਿਹਾ ਸੀ ਪਹਿਲੀ ਵਾਰ, ਪੁੱਛਿਆ ਕਿ ਜੇ ਤੁਹਾਡੇ MLA ਬਣੇ ਨਾ ਹੋਏ ਕੀ ਤੁਸੀਂ ਕਾਂਗਰਸ ਨਾਲ ਸਮਝੌਤਾ ਕਰੋਗੇ, ਆਪਣੇ ਬੇਟੇ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਕਿ ਮੈਂ ਬੇਟੇ ਵੀ ਸੌਂ ਖਾਣਾ, ਅਸੀਂ ਇਕੱਲੇ ਰਹਿ ਜਾਂਗੇ ਪਰ ਕਾਂਗਰਸ ਨਾਲ ਸਮਝੌਤਾ ਨਹੀਂ ਕਰਦੇ। ਜਦੋਂ ਨੰਬਰ ਪਹਿਲੀ ਵਾਰ ਪੂਰੇ ਨਹੀਂ ਆਏ ਤੇ ਕਾਂਗਰਸ ਨਾਲ ਮਿਲ ਕੇ ਸਰਕਾਰ ਬਣਾਈ, ਕਹਿੰਦੇ ਸੀ ਮੈਂ ਗਨਮੈਨ ਨਹੀਂ ਲਾਊਂਗਾ। ਅੱਜ ਲਿਸਟਾਂ ਦੇਖੋ, ਸਰਕਾਰੀ ਕੋਠੀ 'ਚ ਨਹੀਂ ਰਹੂੰਗਾ, ਰਹਿ ਲੱਗ ਗਿਆ ਸਾਰੀ ਚੀਜ਼ਾਂ ਤੁਸੀਂ ਇੱਕ ਗੱਲ ਇੱਥੇ ਆ ਕੇ ਕਹਿਣਗੇ ਅਸੀਂ ਸਕੂਲ ਬਣਾਏ, ਉੱਥੇ ਜਾ ਕੇ ਸਕੂਲਾਂ ਦਾ ਹਾਲ ਦੇਖਦੇ, ਜਾ ਕੇ ਉੱਥੇ ਮਹੱਲਾ ਕਲੀਨਿਕ ਦੇਖ, 100 ਮਹੱਲਾ ਕਲੀਨਿਕ ਬਣਾਏ ਸੀ, 25 ਚੱਲ ਰਹੇ ਆ, ਬਾਕੀ ਖੰਡਰ ਹੋਏ ਹੋਏ ਆ ਕਿਉਂਕਿ ਝੂਠ ਬੋਲਦੇ ਆ। ਝੂਠ ਐਵੇਂ ਬੋਲਦੇ ਆ ਲੱਗਦਾ ਕਿ ਜਿਵੇਂ ਬੜਾ ਸ਼ਰੀਫ ਬੰਦਾ, ਪਿਛਲੀ ਵਾਰ ਕੰਧਾਂ ਤੇ ਲਿਖਤਾ ਕੇਜਰੀਵਾਲ ਨੂੰ ਇੱਕ ਮੌਕਾ ਦਿਓ, ਝਾੜੂ ਨੂੰ ਇੱਕ ਮੌਕਾ ਦਿਓ, ਆਪਾਂ ਹੀ ਨਹੀਂ ਦੇਖਿਆ ਕਿ ਆ ਕੌਣ ਹੈ ਤੁਸੀਂ, ਕੋਈ ਗੱਡੀ ਨਵਾਂ ਟਰੈਕਟਰ ਲੈ ਕੇ ਆਉਣੇ ਆ, ਡਰਾਈਵਰ ਚੰਗਾ ਲੈਣੇ ਹੋਣਾ, ਅਨਾੜੀ ਨੂੰ ਥੋੜੀ ਫੜਾਉਣੇ ਹੋਣੇ, ਇੱਕ ਸੂਬਾ ਸਟੇਟ ਇੱਕ ਅਨਾੜੀ ਨੂੰ ਉਹਨੂੰ ਪਤਾ ਹੀ ਨਹੀਂ ਕੁਛ, ਲੋਕੀ ਲੁੱਟੇ ਜਾ ਰਹੇ ਆ ਕੋਈ ਫਿਕਰ ਨਹੀਂ, ਗੈਂਗਸਟਰ ਸਰਕਾਰ ਚਲਾ ਰਹੇ ਆ ਕੋਈ ਫਿਕਰ ਨਹੀਂ, ਡਾਕੇ ਪੈ ਰਹੇ। ਅੱਛਾ ਝੂਠ ਇੰਨੇ ਬੋਲਦੇ, ਪਿਛਲੀ ਵਾਰ ਮੂੰਗੀ ਦੀ ਫਸਲ ਸੀ ਕੀ ਕਿਹਾ ਸੀ, ਮੂੰਗੀ ਬੀਜੋ ਤੇ ਅਸੀਂ ਖਰੀਦਾਂਗੇ, ਲੱਖ ਕਿੱਲਾ ਤੇ ਲੱਖ ਏਕੜ ਤੋਂ ਵੱਧ ਲੋਕਾਂ ਨੇ ਮੂੰਗੀ ਲਾ ਲਈ, ਖਰੀਦੀ ਨਹੀਂ, ਮੁੱਕਰ ਗਏ। ਆ ਮੁਆਵਜ਼ੇ ਦੀ ਗੱਲ ਹੈ, ਹੁਣ 4 ਚੈੱਕ ਦੇਖੇ ਫਾਜ਼ਿਲਕਾ ਜ਼ਿਲ੍ਹੇ 'ਚ, ਉਹ ਬੰਦੇ ਨੂੰ ਬਸ ਉਹਦੇ ਬਾਅਦ
ਕਿਸੇ ਨੂੰ ਮਿਲਿਆ ਨਹੀਂ, ਕੱਲੇ ਆ ਨਹੀਂ। ਪਿਛਲੀ ਫਸਲ ਨਰਮੇ ਦੀ ਬਰਬਾਦ ਹੋਈ, ਉੱਥੇ ਅਨਾਊਂਸ ਕੀਤਾ ਇਹਨਾਂ ਦੀ ਸਰਕਾਰ ਨੇ ਕਿ ਮੁਆਵਜ਼ਾ ਦੇਵਾਂਗੇ, ਨਹੀਂ ਦਿੱਤਾ। ਆਪਣੇ ਝੋਨੇ ਦੀ ਫਸਲ ਦਾ ਨੁਕਸਾਨ ਹੋਇਆ, ਨਹੀਂ ਮੁਆਵਜ਼ਾ ਦਿੱਤਾ। ਤੇ ਗੱਲਾਂ ਜਿਹੜੀਆਂ ਮਰਜ਼ੀ ਲਾ ਲਓ, ਤੁਹਾਡਾ ਪੈਸਾ ਵਰਤ ਕੇ 750 ਕਰੋੜ ਰੁਪਇਆ ਹਥਿਆਰਾਂ ਦਾ ਐਕਟ ਰੱਖਿਆ ਬਜਟ। ਬਾਦਲ ਸਾਡੀ ਸਰਕਾਰ ਦੇ ਅੰਦਰ 20 ਕਰੋੜ ਹੁੰਦਾ ਸੀ, 750 ਕਰੋੜ। ਇੱਥੇ ਜੇ ਇੱਥੇ ਕੋਈ ਅਨਾਊਂਸਮੈਂਟ ਕਰਦੇ ਆ ਗੁਜਰਾਤ ਦੇ ਅਖਬਾਰਾਂ 'ਚ, ਫੁੱਲ ਪੇਜ ਮੱਧ ਪ੍ਰਦੇਸ਼ ਦੇ ਅਖਬਾਰਾਂ 'ਚ, ਆਸਾਮ ਦੇ ਅਖਬਾਰਾਂ 'ਚ, ਕਿਉਂ? ਉੱਥੇ ਇਲੈਕਸ਼ਨ ਲੜਨਾ, ਉੱਥੇ ਜਾ ਕੇ ਕਹਿਣਗੇ ਜਾ ਕੇ ਪੰਜਾਬ ਦੇਖੋ ਕਿਹੜੇ ਗੁਜਰਾਤੀ ਨੇ ਪੰਜਾਬ 'ਚ ਆਉਣਾ, ਕਿਹੜੇ ਮੱਧ ਪ੍ਰਦੇਸ਼ ਨੇ। ਝੂਠ ਜਿੰਨਾ ਮਰਜ਼ੀ ਬੋਲੀ ਚਲੋ ਤੇ ਤੁਸੀਂ ਹੈਰਾਨ ਰਹਿ ਜਾਓਗੇ। ਜਿਹੜੀ ਝੂਠ ਜਿਹੜੇ ਲਫ਼ਜ਼ ਆਪਣੇ ਆਪਣੇ ਨਾਲ ਬੋਲ ਕੇ ਆਪਾਂ ਨੂੰ ਭੰਡਾ ਵੋਟਾਂ ਲੱਗੀਆਂ, ਉਹੀ ਲਫ਼ਜ਼ ਉੱਥੇ ਵਰਤਦੇ। ਮੈਂ ਪਿੱਛੇ ਜੇ ਹਿਮਾਚਲ ਪ੍ਰਦੇਸ਼ ਗਿਆ, ਮਨਾਲੀ ਕੋਲੇ ਰਾਹ ਜਾਂਦਾ ਸੀ, ਇੱਕ ਵੱਡਾ ਬੋਰਡ ਦੇਖਿਆ ਇਹਨਾਂ ਦਾ, ਆਮ ਆਦਮੀ ਪਾਰਟੀ ਦਾ, ਜੇ ਉੱਤੇ ਵੱਡਾ ਵੱਡਾ ਲਿਖਿਆ ਸੀ ਹਰ ਔਰਤ ਨੂੰ 1000 ਰੁਪਇਆ ਦੇਣਗੇ, ਹਮਾਰੀ ਝਾੜੂ ਦੀ ਸਰਕਾਰ ਬਣਾਓ। ਮੈਂ ਰੁਕ ਗਿਆ, ਮੈਂ ਕਿਹਾ ਇੱਕ ਲਾਈਨ ਉੱਤੇ ਹੋਰ ਹੈ, ਉਹ ਦਿਖਦੀ ਨਹੀਂ ਸੀ, ਛੋਟੀ ਜਿਹੀ ਲਿਖੀ ਸੀ। ਮੈਂ ਗੱਡੀ ਰੱਖੀ, ਮੈਂ ਕਿਹਾ ਪੜ੍ਹੀਏ ਕੀ ਚੀਜ਼ ਆ, ਮੇਰੇ ਕੋਲ ਟੈਲੀਫੋਨ 'ਚ ਵੀ ਹੈਗਾ, ਉੱਤੇ ਲਿਖਿਆ ਸੀ ਛੋਟਾ ਜਿਹਾ, ਜੇ ਸੈਂਟਰ ਸਰਕਾਰ ਪੈਸਾ ਦੇ ਉਹ ਕੋਈ ਪੜ੍ਹਦਾ। ਜੇ ਕਿਸੇ ਨੇ ਪੂਰੀ ਕੀਤੀ ਜ਼ਬਾਨ ਦੇ ਪੱਕਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਕਿਉਂਕਿ ਅਸੀਂ ਇੱਥੇ ਹੈ, ਤੁਹਾਡੇ ਵਿੱਚ ਹੈ। ਹਮਲੇ ਕੀਤੇ ਹੋ, ਗੁਰੂ ਘਰਾਂ ਨੂੰ ਅਗਨੀ ਭੇਟ ਕੀਤਾ ਹੋਏ, ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਕੀਤਾ ਹੋਏ, ਆਪਾਂ ਫਿਰ ਵੀ ਉਹਨੂੰ ਵੋਟਾਂ ਪਾ ਦਿੰਦੇ ਹਾਂ। ਆਪਣੀ ਕੌਮ ਨੂੰ ਹੋਇਆ ਕੀ ਹੈ, ਪੰਜਾਬ ਨੂੰ ਹੋਇਆ ਕੀ ਹੈ? ਮੈਂ ਮੁਸਲਿਮ ਭਾਈਚਾਰੇ ਬਾਰੇ ਜ਼ਿਕਰ ਕਰਨਾ ਚਾਹੁੰਦਾ, ਅੱਜ ਈਦ ਦਾ ਤਿਉਹਾਰ ਹੈ, ਉਹਨਾਂ ਦੀ ਬਾਬਰੀ ਮਸਜਿਦ ਬੀਜੇਪੀ ਨੇ ਢਾਈ। ਤੁਸੀਂ ਹਿੰਦੁਸਤਾਨ ਚਲ ਜਾਓ, ਹਰ ਕੋਈ ਮੁਸਲਮਾਨ ਭਾਵੇਂ ਮਰ ਜੂਗਾ ਪਰ ਬੀਜੇਪੀ ਨੂੰ ਵੋਟ ਪਾਉਣਾ, ਆਪਣਾ ਦਰਬਾਰ ਸਾਹਿਬ ਢਾਤਾ ਤੇ ਆਪਾਂ ਅੱਗੇ ਆ ਕੇ ਸਭ ਤੋਂ ਅੱਗੇ ਵੋਟਾਂ ਪਾਉਣ ਨੂੰ ਵਜਨ ਨਹੀਂ। ਆਪਣੇ ਖੂਨ ਹੈ ਕੀ ਹੈ, ਕੀ ਹੋ ਗਿਆ? ਆਪਾਂ ਬਚੇ ਤਾਂ ਕਿ ਆਪਣਾ ਜਿਹੜਾ ਅਕਾਲੀ ਪਾਰਟੀ ਹੈ ਉਹ ਤੁਹਾਡੀ ਆਪਣੀ ਕੌਮ ਦੀ ਪੰਜਾਬ ਦੀ ਪਾਰਟੀ ਹੈ, 102 ਸਾਲ ਪੁਰਾਣੀ ਪਾਰਟੀ ਹੈ। ਅਕਾਲੀ ਪਾਰਟੀ ਦਾ ਜਨਮ ਕਿਵੇਂ ਹੋਇਆ? 102 ਸਾਲ ਪਹਿਲੇ ਆਪਣੇ ਗੁਰੂ ਘਰ ਜਿਹੜੇ ਸਾਰੇ ਸੀ ਪੰਜਾਬ, ਇੱਥੇ ਮਹੰਤਾਂ ਦਾ ਕਬਜ਼ਾ ਸੀ, ਬੇਅਦਬੀਆਂ ਹੁੰਦੀਆਂ ਸੀ, ਬਹੁਤ ਕੰਮ ਕਰਦੇ ਸੀ, ਉਦੋਂ ਆਪਣੇ ਬਜ਼ੁਰਗਾਂ ਨੇ ਇਕੱਠੇ ਹੋ ਕੇ, ਲੀਡਰਸ਼ਿਪ ਨੇ ਇਕੱਠੇ ਹੋ ਕੇ ਗੁਰੂ ਘਰਾਂ ਨੂੰ ਆਜ਼ਾਦ ਕਰਾਇਆ, ਕਮੇਟੀ ਬਣਾਈ, ਜਦੋਂ ਕਮੇਟੀ ਬਣਾ ਲਈ ਫਿਰ ਉਹਨਾਂ ਨੇ ਸੋਚਿਆ ਕਿ ਕਮੇਟੀ ਨੂੰ ਚਲਾਵਾਂਗੇ ਕਿਵੇਂ, ਕੋਈ ਕੋਈ ਫੌਜ ਚਾਹੀਦੀ ਹੈ, ਕੋਈ ਹਮਲੇ ਹੋਏ ਆਪਣੇ ਤੇ ਤਾਕਤ ਚਾਹੀਦੀ ਹੈ। ਉਹਨਾਂ ਫੈਸਲਾ ਕੀਤਾ ਅਕਾਲੀ ਦਲ ਬਣਾਓ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਫੌਜ ਹੈ, ਜਿਹੜੇ ਸੂਬੇ ਦੀ ਫੌਜ ਤਕੜੀ ਉਹ ਸੂਬੇ ਤਰਫ ਹੱਥ ਨਹੀਂ ਲਾ ਸਕਦਾ, ਜਿਹੜੀ ਕੌਮ ਦੀ ਫੌਜ ਤਕੜੀ ਆ ਉਹ ਤਰਫ ਝਾਕ ਨਹੀਂ ਸਕਦਾ। ਅੱਜ ਅਮਰੀਕਾ ਦਾ ਕੋਈ ਵੀ ਪੱਗਾ ਕਿਉਂ ਨਹੀਂ ਲੈਂਦਾ ਉਹਨੇ ਫੌਜ ਕਰਕੇ, ਤੁਸੀਂ ਆਪਣੀ ਫੌਜ ਹੀ ਕਮਜ਼ੋਰ ਕਰੀ ਜਾਂਦੇ ਹੋ। ਆਪਾਂ ਪਛਾਣਦੇ ਨਹੀਂ ਕਿ ਆਪਣੀ ਫੌਜ ਦਾ ਮੁਕਾਬਲਾ ਕਿਹੜੀ ਨਕਲੀ ਫੌਜ ਬਣਾਈ ਇਹਨਾਂ ਨੇ, ਕਈ ਅਜਿਹੇ ਪਾਰਟੀਆਂ ਲੀਡਰ ਖੜੇ ਕਰ ਲਏ ਆ, ਕੱਪੜੇ ਪਹਿਣਗੇ ਐ ਲੱਗਿਆ ਬੜਾ ਪੰਥਕ ਹੈ। ਇੱਕ ਦਾਦੂਵਾਲ ਸਾਹਿਬ ਤੁਹਾਡਾ ਨਾਲ ਨਹੀਂ ਲੈ ਰਿਹਾ, ਮੈਂ ਦੂਜੇ ਦਾਦੂਵਾਲ ਦੀ ਗੱਲ ਕਰ ਰਿਹਾ, ਸਰਸੇ ਵਾਲਾ।
ਹੁਣ ਉਹ ਬੰਦਾ ਗੱਲ ਕਿੰਨੀਆਂ ਕਰਦਾ ਸੀ ਅੱਜ ਕਿੱਥੇ ਹੈ ਜਦੋਂ ਮੁੰਡਿਆਂ ਨੂੰ ਡਿਬਰੂਗੜ੍ਹ ਭੇਜ ਦਿੱਤਾ ਆਪਣੇ ਬੱਚਿਆਂ ਨੂੰ ਜਦੋਂ ਇੱਥੇ ਪੁਲਿਸ ਨੇ ਆਪਣੇ ਮਾਤਾ ਨੂੰ ਜੇਲ੍ਹ ਚ ਕੀਤਾ ਉਦੋਂ ਕਿਹਨੇ ਆਵਾਜ਼ ਉਠਾਈ ਹੈ ਕਿਹਨੇ ਲੜਾਈ ਲੜ ਰਿਹਾ ਹੈ ਐਸਜੀਪੀ ਸੀ ਅਕਾਲੀ ਦਲ ਉਹ ਕਿੱਧਰ ਗਏ ਹੁਣ ਧਿਆਨ ਸਿੰਘ ਮਾਨ ਕਿੱਧਰ ਗਏ ਇੱਥੇ ਜਿਹੜੇ ਉਹ ਜਿਹੜਾ ਬਠਿੰਡੇ ਦਾ ਗੁਰਦੀਪ ਬਠਿੰਡਾ ਆਪਣੇ ਆਪ ਨੂੰ ਪੰਥਕ ਬਣਾਉਂਦੇ ਉਹ ਕਿੱਧਰ ਹੈ ਕਿਉਂਕਿ ਸਾਰੇ ਏਜੰਸੀਆਂ ਦੇ ਬੰਦੇ ਹੈ ਉਹਨੂੰ ਕਹਿਤਾ ਚੁੱਪ ਕਰਕੇ ਬਹਿ ਜਾਓ ਚੁੱਪ ਕਰਕੇ ਬੈਠੀ ਹੈ ਆਪਾਂ ਜਦੋਂ ਪਛਾਣਾਂਗੇ ਨਹੀਂ ਹੁਣ ਜਿਹੜਾ ਉਹ ਗੁਰਮੀਤ ਦਾਦੂ ਵਾਲੇ ਗੁਰਮੀਤ ਬਲਜੀਤ ਸਿੰਘ ਦਾਦੂ ਵਾਲੇ ਬਲਜੀਤ ਸਿੰਘ ਦਾਦੂ ਵਾਲੇ ਪਿੰਡ ਹੈ ਉਹ ਤਾਂ ਗੁਰਦਾਸਪੁਰ ਕੋਲੇ ਹੈ ਉਹਨਾਂ ਦਾ ਅੱਛਾ ਹੁਣ ਗੁਰਮੀਤ ਸਿੰਘ ਦਾਦੂ ਵਾਲ ਬੀਜੇਪੀ ਦੀ ਮੈਂਬਰ ਹੈ ਹੁਣ ਦੇਖੋ ਕੀ ਹੈ ਥੋੜਾ ਬਹਿ ਜਾ ਥੱਲੇ ਬਹਿ ਜਾ ਬਹਿ ਜਾ ਜੋ ਬੀਜੇਪੀ ਦਾ ਮੈਂਬਰ ਹੈ ਹੁਣ ਮੈਂ ਸਭ ਤੋਂ ਸੈਕੂਲਰ ਕੌਮ ਸਭ ਤੋਂ ਸੈਕੂਲਰ ਅਕਾਲੀ ਦਲ ਆਪਣੇ ਗੁਰੂ ਸਾਹਿਬਾਨ ਨੇ ਆਪਾਂ ਨੂੰ ਕੀ ਸਿਖਾਇਆ ਆਪਾਂ ਅਰਦਾਸ ਕੀ ਕਰਦੇ ਹਾਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਸਾਰਿਆਂ ਦੇ ਭਲੇ ਦੀ ਗੱਲ ਕਰਦੇ ਹਾਂ ਆਪਣੇ ਗੁਰੂ ਸਾਹਿਬਾਨ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੇ ਸੀਸ ਬਾਜ ਦਾ ਵਰ ਦਿੱਤਾ ਇਹ ਤੋਂ ਵੱਡ ਸੈਕੂਲਰਿਜ਼ਮ ਦਾ ਕੀ ਐਗਜ਼ਾਮਪਲ ਹੈ ਮੈਂ ਪਾਰਲੀਮੈਂਟ ਦੀ ਗੱਲ ਕੀਤੀ ਮੈਂ ਕਿਹਾ ਉਸੇ ਕੌਮ ਨੂੰ ਤੁਸੀਂ ਹੁਣ ਖਾਲਿਸਤਾਨੀ ਬਣਾਈ ਜਾਂਦੇ ਹੋ ਤੁਸੀਂ ਬਦਨਾਮ ਕਰਨ ਤੇ ਲੱਗੇ ਹੋ ਸਾਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਜਦੋਂ ਦੇਸ਼ ਆਜ਼ਾਦ ਕਰੋਨਾ ਸੀ ਉਦੋਂ ਫਾਂਸੀ ਲੱਗੇ ਆਪਣੇ ਭੈਣ ਭਰਾ ਪੰਜਾਬ ਕਾਲਾ ਪਾਣੀ ਜੇਲ੍ਹਾਂ ਤੁਸੀਂ ਗਏ ਉਦੋਂ ਕਿਹੜੀ ਯਾਦ ਹੈ ਮੈਨੂੰ ਦੱਸੋ ਕਿਹੜਾ ਗੁਜਰਾਤੀ ਗਿਆ ਕਾਲਾ ਪਾਣੀ ਗਿਆ ਕਿਹੜਾ ਤਾਮਿਲਨਾਡੂ ਨੂੰ ਗਿਆ ਜੇ ਗਏ ਤਾਂ ਆਪਾਂ ਜੋ ਟੈਂਕ ਤੇ ਬੰਬ ਡਿੱਗਦੇ ਸੀ ਉਦੋਂ ਆਪਣੇ ਡਿੱਗੇ ਗੁਜਰਾਤ ਤੋਂ ਥੋੜੀ ਡਿੱਗੇ ਹੈ ਇਸ ਕਰਕੇ ਆਪਾਂ ਪਛਾਣ ਲਈਏ ਆ ਜਿਹੜੀਆਂ ਜਿਹੜੀਆਂ ਕੰਮ ਆ ਇੱਕ ਝੰਡੇ ਥੱਲੇ ਇਕੱਠੀਆਂ ਨਾ ਉਹੀ ਤਕੜੀਆਂ ਰਹਿੰਦੀਆਂ ਆ ਜਿਹੜੀ ਨੈਸ਼ਨਲ ਪਾਰਟੀਆਂ ਸਾਰੀਆਂ ਤਿੰਨੇ ਪਾਰਟੀਆਂ ਤੁਸੀਂ ਉਹਨਾਂ ਦਾ ਬਿਆਨ ਦੇਖ ਲਓ ਹੁਣ ਤਾਂ 6 ਸਾਲ ਹੋ ਗਏ 7 ਸਾਲ ਹੋ ਗਏ ਸਾਡੀ ਸਰਕਾਰ ਨੇ ਸ਼੍ਰੋਮਣੀ ਅਕਾਲੀ ਸਰਕਾਰ ਨੇ ਬਿਆਨ ਕੀ ਆਊਗਾ ਬਾਦਲਾਂ ਨੂੰ ਅੰਦਰ ਕਰਾਂਗੇ ਬਾਦਲਾਂ ਨੂੰ ਆ ਕੀਤਾ ਯਾਰ ਇਹ ਤਾਂ ਹੁਣ ਹੈ ਹੀ ਨਹੀਂ ਕਿਤੇ ਕਿਉਂ ਉਹਨੂੰ ਪਤਾ ਹੈ ਕਿ ਜੇ ਲੜਾਈ ਹੋਈ ਤਾਂ ਅਕਾਲੀ ਦਲ ਹੀ ਵਾਪਸ ਲੜੂਗਾ ਤੇ ਉਹਨੂੰ ਪਤਾ ਉਹਨਾਂ ਨੂੰ ਮਤਲਬ ਹੈ ਕਿ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਖਤਮ ਕਰ ਦਿਓ ਜਿਹੜੀਆਂ ਕੌਮਾਂ ਨੂੰ ਖਤਮ ਕਰਨਾ ਤੇ ਕੌਮ ਦੀ ਲੀਡਰਸ਼ਿਪ ਖਤਮ ਕਰ ਦਿਓ ਜਿਹੜੀ ਪਾਰਟੀ ਨੂੰ ਖਤਮ ਕਰਨਾ ਉਸ ਪਾਰਟੀ ਦੀ ਲੀਡਰਸ਼ਿਪ ਖਤਮ ਕਰ ਦਿਓ ਜਿਹੜੀ ਫੌਜ ਨੂੰ ਖਤਮ ਕਰਨਾ ਉਹਦੇ ਸਾਰੇ ਜਰਨੈਲ ਖਤਮ ਕਰ ਦਿਓ ਆਪਣੇ ਆਪ ਨੂੰ ਤੁਸੀਂ ਜਿੱਤ ਜੂਗੇ ਥੋੜੀ ਲੀਡਰਸ਼ਿਪ ਨੂੰ ਖਤਮ ਕਰਨ ਤੇ ਲੱਗੇ ਆ ਥੋੜੀ ਪਾਰਟੀ ਨੂੰ ਖਤਮ ਕਰਨ ਤੇ ਲੱਗੇ ਆ ਆ ਦੇਖੋ ਤੁਸੀਂ ਕਮਜ਼ੋਰ ਕੀਤਾ ਤੇ ਅੱਜ ਥੋੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੋ ਹਿੱਸੇ ਕਰਤਾ ਅੱਜ ਹਰਿਆਣੇ ਦੀ ਲੱਗ ਬਣੀ ਪਈ ਹੈ ਤੇ ਕੀ ਕੌਣ ਚਲਾ ਰਿਹਾ ਹਰਿਆਣੇ ਕਮੇਟੀ ਨੂੰ ਰਾਸ਼ਟਰੀ ਆਰਐਸਐਸ ਦਿੱਲੀ ਦੀ ਕਮੇਟੀ ਜਿਹੜੀ ਅਕਾਲੀ ਦਲ ਦੇ ਨਾਂ ਤੇ ਜਿੱਤੀ ਹੁਣ ਕੌਣ ਲੈ ਗਿਆ ਸਾਰਾ ਬੀਜੇਪੀ ਕਬਜ਼ਾ ਕਰ ਗਈ ਦਿੱਲੀ ਤੁਸੀਂ ਇੱਥੇ ਵੀ ਕਰਾਉਣਾ ਤਾਂ ਤੁਹਾਡੇ ਹੱਥ 'ਚ ਹੈ ਇਹਦੀ ਲਾਜ ਆਪਾਂ ਆਪਣੀ ਕੌਮ ਦੀ ਜਿਹੜੀ ਸਭ ਤੋਂ ਵੱਡੀ ਕਮੀ ਹੈ ਨਾ ਆਪਾਂ ਆਪਣੀ ਹੀ ਦੁਸ਼ਮਣ ਹੈ ਇੱਕ ਦੂਜੇ ਦੀ ਇੱਧਰ ਤੁਰ ਜਾਂਦਾ ਮੈਂ ਦੂਜੇ ਪਾਸੇ ਜਾ ਕੀ ਅੱਛਾ ਜ਼ਿਆਦਾ ਤਕੜਾ ਦੇਖਦਾ ਸੀ ਇਹਨੂੰ ਲਾਈਏ ਆਪਾਂ ਐ ਨਹੀਂ ਕਰਦਾ ਇੱਕ ਦੂਜੇ ਨੂੰ ਲਾਉਂਦੇ ਲਾਉਂਦੇ ਆਪਾਂ ਨਾ ਲੱਗ ਗਈ ਸਾਰੇ ਅੱਜ ਪੰਜਾਬ ਦੀ ਅਸਲੀ ਵਾਰਿਸ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਅਸਲੀ ਵਾਰਿਸ ਹੈ ਤੁਹਾਡਾ ਦੁੱਖ ਦਰਦ ਸਮਝਣ ਵਾਲੀ ਹੈ ਗਰੀਬ ਦੀ ਬਾਹ ਫੜਨ ਵਾਲੀ ਹੈ ਅੱਜ ਗੱਠਜੋੜ ਹੈ ਬਹੁਜਨ ਸਮਾਜ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਦਾ ਅੱਛਾ ਬਹੁਜਨ ਸਮਾਜ ਪਾਰਟੀ ਪੰਜਾਬ ਦੀ ਪਾਰਟੀ ਹੈ ਬਾਬੂ ਕਾਂਸ਼ੀ ਰਾਮ ਜੀ ਪੰਜਾਬ ਦੇ ਉਹਨਾਂ ਨੇ ਪੰਜਾਬ ਤੋਂ ਸ਼ੁਰੂ ਕੀਤਾ ਬਹੁਜਨ ਸਮਾਜ ਪਾਰਟੀ ਪਹਿਲੇ ਡੀਐਸ ਫੋਰ ਬਣਾਈ ਇੰਨਾ ਸਾਰੇ ਗਲੀਆਂ ਮੁਹੱਲਿਆਂ ਚ ਆਪ ਫਿਰ ਕੇ ਉਹਨਾਂ ਨੇ ਬਹੁਜਨ ਸਮਾਜ ਖੜੀ ਕੀਤੀ ਇੱਥੋਂ ਪੰਜਾਬ ਤੋਂ ਨੈਸ਼ਨਲ ਪਾਰਟੀ ਗਈ ਹੈ ਤਾਂ ਪੰਜਾਬ ਉਹਨੂੰ ਪਤਾ ਬਾਬੂ ਕਾਂਸ਼ੀ ਰਾਮ ਜੀ ਮੈਨੂੰ ਪਤਾ ਹੈ ਪਹਿਲੀ ਵਾਰ ਐਮਪੀ ਬਣੇ ਹੁਸ਼ਿਆਰਪੁਰ ਤੋਂ ਬਣੇ ਉਦੋਂ ਮੈਂ ਐਮਪੀ ਬਣਿਆ ਫਰੀਦਕੋਟ ਤੋਂ ਇਕੱਠੇ ਅਕਾਲੀ ਦਲ ਦਾ ਚਟਕੋਟ ਹੈ ਅੱਛਾ ਗੱਠਜੋੜ ਐ ਜੇ ਜੇ ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਇਕੱਠਾ ਹੋ ਜਾਏ ਨਾ ਤੁਹਾਨੂੰ ਕੋਈ ਹੈਰਾਨ ਨਹੀਂ ਸਕਦਾ
ਮੈਥੋਂ ਕੋਈ ਗਲਤੀ ਹੋਈ ਮੈਨੂੰ ਮਾਫੀ ਦਿਓ ਪਰ ਇਹਦਾ ਮਤਲਬ ਨਹੀਂ ਹੈ ਕਿ ਆਪਾਂ ਕਾਲੀ ਨੂੰ ਸਜ਼ਾ ਦੇਣੀ ਹੈ ਸ਼ੋਮੀ ਖਾਲੀ ਦਲ ਤੁਹਾਡੇ ਖੂਨ ਨਾਲ ਬਣੀ ਪਾਰਟੀ ਹੈ ਤੁਹਾਡੇ ਖੂਨ ਨਾਲ ਤੁਹਾਡੇ ਬਜ਼ੁਰਗਾਂ ਨੇ ਬਣਾਈ ਆ ਪਾਰਟੀ ਸ਼ੋਮੀ ਕਾਲੀ ਦਲ ਤਕੜਾ ਤੁਹਾਡੇ ਢਾਲ ਹੈ ਢਾਲ ਕੋਈ ਪੰਗਾ ਨਹੀਂ ਲੈ ਸਕਦਾ ਤੁਹਾਡੇ ਨਾਲ ਹਾਂ ਪਿੱਛੇ ਦੇ ਸਿੱਕਮ ਗੁਰੂ ਘਰ ਦੀ ਸਮੱਸਿਆ ਆਈ ਮੈਨੂੰ ਤਾਂ ਨਹੀਂ ਜਾਣਦੇ ਸੀ ਪਰ ਮੈਨੂੰ ਟੈਲੀਫੋਨ ਕੀਤਾ ਅਸੀਂ ਇਸ ਟੀਮਾਂ ਭੇਜੀਆਂ ਬੰਦੇ ਭੇਜੇ ਮੁੱਖ ਮੰਤਰੀ ਨੂੰ ਮਜਬੂਰ ਕਰਕੇ ਅਸੀਂ ਉਹ ਸਮੱਸਿਆ ਹੱਲ ਕਰਾਈ ਉਹਨਾਂ ਨੇ ਕੇਜਰੀਵਾਲ ਨੂੰ ਤਾਂ ਟੈਲੀਫੋਨ ਕੀਤਾ ਉਹਨੇ ਮੋਦੀ ਨੂੰ ਤਾਂ ਨਹੀਂ ਟੈਲੀਫੋਨ ਕੀਤਾ ਰਾਹੁਲ ਗਾਂਧੀ ਨੂੰ ਤਾਂ ਨਹੀਂ ਫੋਨ ਕੀਤਾ ਕਿਉਂ ਕੀਤਾ ਸਾਨੂੰ ਹੁਣ ਪਤਾ ਹੈ ਕਿ ਆਹ ਪਾਰਟੀ ਆਪਣੀ ਜਿਹੜੀ ਕੌਮ ਦਾ ਕਿੱਲਾ ਆਹ ਕਿੱਲਾ ਪੰਜਾਬ ਜੇ ਪੰਜਾਬ ਆਪਾਂ ਤਕੜੇ ਆ ਥੋੜੀ ਰਿਸਪੈਕਟ ਫਿਰ ਜਿੱਥੇ ਆਪਣੇ ਭੈਣ ਭਰਾ ਹੈ ਦੇਸ਼ ਚ ਉਹਨਾਂ ਨੂੰ ਪੂਰੀ ਤਾਕਤ ਮਿਲਦੀ ਹੈ ਦੁਨੀਆ ਚ ਵੀ ਤਾਕਤ ਮਿਲਦੀ ਹੈ ਨਾ ਬੜੇ ਬਣਾ ਲੈਂਦੇ ਅਕਾਲੀ ਦਲ ਪਰ ਉਹ ਜਿਹੜੇ ਲੋਕ ਹੈ ਉਹਨਾਂ ਨਿਸ਼ਾਨਾ ਹੈ ਕੋਈ ਕਾਂਗਰਸ ਹਰਾਉਣਾ ਨਹੀਂ ਆਪ ਹਰਾਉਣਾ ਨਹੀਂ ਦੂਜੇ ਨਹੀਂ ਹਰਾਉਣਾ ਬੀਜੇਪੀ ਹਰਾਉਣਾ ਨਹੀਂ ਉਹਨਾਂ ਕੰਮ ਹੈ ਅਕਾਲੀ ਦਲ ਨੂੰ ਆਪਣੀ ਪਾਰਟੀ ਨੂੰ ਹਰਾਉਣਾ ਕਿਉਂਕਿ ਉਹ ਏਜੰਸੀਆਂ ਉਹ ਤਾਕਤਾਂ ਲੱਗੀਆਂ ਹੈ ਇਸ ਕਰਕੇ ਜਲੰਧਰ ਵਾਲਿਓ ਤੁਸੀਂ ਬਹੁਤ ਸੂਝਵਾਨ ਹੋ ਪਿਛਲੀ ਵਾਰ ਵੀ ਦੇਖੋ ਕਿਹੋ ਤੂਫਾਨ ਆਇਆ ਫਿਰ ਵੀ ਉਸ ਤੂਫਾਨ ਦਾ ਸਾਹਮਣਾ ਤੁਸੀਂ ਕੀਤਾ ਨੇੜੇ ਨੇੜੇ ਲੈ ਗਏ ਇੱਕ ਤਾਂ ਦੋ ਦੋ ਹੱਥ ਜੋੜ ਕੇ ਮੈਂ ਮਾਫੀ ਮੰਗਣਾ ਚਾਹੁੰਦਾ ਹਾਂ ਉਹ ਜਗਵੀਰ ਅਸੀਂ ਤੁਹਾਡੇ ਪਾਰਟੀ ਸ਼ਾਮਲ ਕੀਤਾ ਮੈਂ ਕਹਿੰਦਾ ਜਿੰਨੀ ਉਹਨੇ ਮੈਂ ਕਹਿੰਦਾ ਗੁਨਾਹਗਾਰ ਮੈਂ ਮਾਫੀ ਜਿਹੜਾ ਬੰਦਾ ਮੈਥੋਂ ਪਛਾਣ ਜਿਹੜਾ ਮੈਨੂੰ ਵੀ ਪਛਾਣਨਾ ਚਾਹੀਦਾ ਸੀ ਸਭ ਤੋਂ ਨੇੜੇ ਮਨਪ੍ਰੀਤ ਸਿੰਘ ਬਾਦਲ ਮੇਰੇ ਭਰਾ ਦਾ ਸੀ ਜਿਹਨੇ ਉਹਨੂੰ ਇੱਥੇ ਸਾਰਾ ਖੜਾ ਕਰਿਆ ਸਭ ਤੋਂ ਪਹਿਲੇ ਉਹਨੂੰ ਠੱਗੀ ਮਾਰੀ ਉਹਦੇ ਬਾਅਦ ਉਹ ਛਾਲ ਤੇ ਛਾਲ ਮੇਲੇ ਦਾ ਪੂਰਾ ਸਰਕਲ ਕੋਈ ਛੱਡੀ ਨਹੀਂ ਹੁਣ ਤੱਕ ਕੋਈ ਪਾਰਟੀ ਕੋਈ ਨਹੀਂ ਛੱਡੀ ਐਕਸਪੀਰੀਅੰਸ ਉਹਨੂੰ ਪੂਰਾ ਹੋ ਗਿਆ ਸਾਰੀ ਪਾਰਟੀਆਂ ਦਾ ਇਹ ਜੇ ਲੋਕ ਜਿਹੜੇ ਪਾਰਟੀ ਦਾ ਵਫਾਦਾਰ ਨਹੀਂ ਆਪਣੇ ਨਾਲ ਕਿਵੇਂ ਵਫਾਦਾਰ ਹੋ ਸਕਦੇ ਐਕ ਤੇ ਅਸੀਂ ਫੈਸਲਾ ਕੀਤਾ ਹੁਣ ਅਸੀਂ ਲੋਕਾਂ ਜਨਤਾ ਤੋਂ ਪੁੱਛਿਆ ਕਰਾਂਗੇ ਆਪਣੀ ਟੀਮ ਤੋਂ ਵਰਕਰਾਂ ਤੁਸੀਂ ਆਪਣਾ ਹਲਕੇ ਦਾ ਕੈਂਡੀਡੇਟ ਚੁਣ ਕੇ ਦੋ ਤੇ ਲੰਮ ਕਿਹੜਾ ਘੱਟ ਘੱਟ ਜ਼ਿੰਮੇਵਾਰੀ ਥੋੜੀ ਹੋਏ ਮੈਂ ਕਈ ਹਲਕਿਆਂ 'ਚ ਕਰ ਲਿਆ ਕਿ ਹਲਕੇ ਦੇ ਲੋਕਾਂ ਨੂੰ ਪੁੱਛੋ ਦੱਸੋ ਕਿਹੜਾ ਤੁਸੀਂ ਆਪਣੇ ਆਪ ਹੀ ਚੁਣ ਕੇ ਬਹਿ ਕੇ ਤੁਸੀਂ ਕਰੋ ਜਿਹੜੀ ਤੁਹਾਡੀ ਸੇਵਾ ਕਰ ਸਕਦਾ ਆਪਾਂ ਜਲੰਧਰ ਕੈਂਟ ਵਾਲਿਓ ਐਕਟ ਜਿੱਤਣਾ ਹੀ ਜਿੱਤਣਾ ਆਹ ਸੀਟ ਆਪਾਂ ਜਿੱਤਣੀ ਹੀ ਜਿੱਤਣੀ ਹੈ ਫੌਜਾਂ ਆਪਣੀਆਂ ਬਹੁਤ ਤਕੜੀਆਂ ਬੀਐਸਪੀ ਅਕਾਲੀ ਦਲ ਦੀ ਫੌਜਾਂ ਇਹ ਜੀ ਹੈ ਮੈਂ ਕਹਿੰਦਾ ਤੁਹਾਡਾ ਮੁਕਾਬਲਾ ਕੋਈ ਨਹੀਂ ਤੁਸੀਂ ਇਕੱਠੇ ਹੋ ਜਾਓ ਇੱਕ ਝੰਡੇ ਥੱਲੇ ਇਕੱਠੇ ਜਦੋਂ ਤੁਸੀਂ ਦੇਖੋ ਪੰਜਾਬ ਦੀ ਸਿਆਸਤ ਨਹੀਂ ਦੇਸ਼ ਦੀ ਸਿਆਸਤ ਹਿੱਲ ਜੂਗੀ ਆ ਜਿਹੜੇ ਜਲ ਦੇ ਝਾੜੂ ਆ ਕੇਜਰੀਵਾਲ ਵਰਗਿਆਂ ਨੂੰ ਪਤਾ ਲੱਗ ਜੂਗਾ ਠੱਗੀ ਇੱਥੇ ਵੱਜਦੀ ਦੇਖੋ ਕਿੰਨੇ ਸਿਆਣੇ ਗੁਜਰਾਤੀ ਹੈ ਠੱਗੀ ਕੇਜਰੀਵਾਲ ਉੱਥੇ ਮੰਨ ਗਿਆ ਸੀ ਵੰਡ ਨਹੀਂ ਦਿੱਤਾ ਉਹਨੂੰ ਪਤਾ ਸੀ ਕਿ ਸਾਡਾ ਮੋਦੀ ਹੈ ਜਿਹੜਾ ਸਾਨੂੰ ਡਿਵੈਲਪਮੈਂਟ ਕਰਾਉਂਦਾ ਹੈ ਸਾਡੇ ਕੰਮ ਕਰੀ ਜਾਂਦਾ ਹੈ ਸਿਆਣੇ ਉਵੇਂ ਹੀ ਹਿਮਾਚਲ ਦੇ ਹੈ ਬੜੇ ਠੱਗੀ ਮਾਰ ਲੱਗੇ ਉੱਥੇ ਨਹੀਂ ਕੀਤਾ ਕਿਉਂ ਉਹ ਸਮਝ ਗਿਆ ਆਪਾਂ ਇਮੋਸ਼ਨਲ ਹੋ ਜਾਂਦੇ ਹਾਂ ਚਲੋ ਇਹ ਕੀ ਮੌਕਾ ਮੈਨੂੰ ਤਾਂ ਇੱਕ ਡਰ ਹੈ ਕਿ ਅੱਗੇ ਹੀ ਨਾ ਕੋਈ ਆ ਜਾਏ ਇੱਕ ਮੌਕਾ ਹੋਰ ਦੇ ਦੇ ਉਹਨੂੰ ਵੀ ਦੇ ਦਈਏ ਆਪਾਂ ਸੱਤ ਸਾਲ ਬਰਬਾਦ ਹੋ ਗਏ ਸੱਤ ਸਾਲ ਆਪਣੇ ਦੇਖੋ ਕੀ ਹਾਲਤ ਹੈ ਜਿਹੜੀਆਂ ਸੜਕਾਂ ਬਣਾਈਆਂ ਸੀ ਮੈਂ ਚੀਜ਼ਾਂ ਬਣਾਈਆਂ ਸਾਰੀਆਂ ਖਰਾਬ ਹੋ ਗਈਆਂ ਐਂ ਕੀ ਹੋਰ ਤਿਆਰ ਰਹੇ ਹੋ ਜਨਰੇਟਰ ਹੈਗੇ ਤੁਹਾਡੇ ਕੋਲ ਇਨਵਰਟਰ ਉਹ ਲੈ ਲਓ ਹੁਣੀ ਮੈਂ ਦਾਦੂਵਾਲ ਸਾਹਿਬ ਬੀਬੀ ਜੀ ਬਹੁਤ ਮਿਹਨਤੀ ਹੈ ਤੁਹਾਡੇ ਨਾਲੋਂ ਵੀ ਜ਼ਿਆਦਾ ਹੈਜੀ ਤੇ ਆਪਣੇ ਦੂ ਬਾਕੀ ਵੀ ਆਪਣੀ ਲੀਡਰਸ਼ਿਪ ਸਾਰੀ ਇੱਥੇ ਸਾਰੇ ਆਏ ਹੈ ਸੰਘਾ ਸਾਹਿਬ ਸਾਰੇ ਸਾਰੇ ਪਰਿਵਾਰ ਜਿੰਨੇ ਆਏ ਹੈ ਆ ਤੁਹਾਡੇ ਹੁਣ ਐਕਟਿਵ ਹੈ ਆ ਸੀ ਵਰਕਰਾਂ ਤੇ ਸੜਕੀ ਹੈ
ਤੁਸੀਂ ਜਿਤਾਉਣੀ ਹੈ ਜੀ ਸਾਰੇ ਦੇਖਦੇ ਆ ਤੁਸੀਂ ਅੱਛਾ ਤੁਸੀਂ ਲੱਗ ਲਾਉਣਾ ਆ ਐਵੀ ਸੀਟ ਆ ਝਾੜ ਬੜਾ ਹੋ ਜਾਂਦਾ ਜੇ ਬੀਐਸਪੀ ਅਕਾਲੀ ਦਲ ਦਾ ਕਾਡਰ ਚੱਲ ਪਏ ਨਾ ਇਕੱਠੇ ਹੋ ਕੇ ਸਿੰਸੀਅਰਲੀ ਮੈਂ ਕਹਿੰਦਾ ਇਹ ਤਾਂ ਵਧੀਆ ਝਾੜ ਕੋਈ ਹੋ ਨਹੀਂ ਸਕਦਾ ਤੁਸੀਂ 30-40 ਹਜ਼ਾਰ ਤੱਕ ਕੱਢ ਸਕਦੇ ਹੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।